हाँ जी सत श्री अकाल जी सारिआं नूं की हाल चाल आ जी सारिआं दा उम्मीद करदा सारे वधिया होंगे ते जिहड़ा अज असीं इक वलोग लैके आए हां वलोग एंड तक जरूर देखियो क्योंकि वलोग बहुत वधिया होण वाला ते तुहानूं दिखाउणा चाहुंदे आं कि आपां तुहानूं सारिआं चीज़ां दिखातीआं मोहाली च आपां किद्दां रहिंदे आं मोहाली च आपां किद्दां घूमदे आं चंडीगढ़ किद्दां रहिंदे आं चंडीगढ़ किवें घूमदे आं ते साडे ते की वीडियो तुहानूं पहलां सारे वलोगां दे विच दिखाया होइआ जे नहीं चैक कीता ते तुसीं जाके ਵਲੋਗ ਪਿਛਲੇ ਚੈੱਕ ਕਰ ਸਕਦੇ ਹੋ ਅਤੇ ਅੱਜ ਜਿਹੜਾ ਤੁਹਾਨੂੰ ਦਿਖਾਉਣ ਲੱਗਿਆ ਮੇਨ ਮੁੱਦਾ ਮੋਹਾਲੀ ਦੇ ਵਿੱਚ ਕੀ ਆ ਅੱਜ ਦਿਖਾਵਾਂਗੇ ਅਸੀਂ ਫਲੈਟ 'ਤੇ ਸਫਾਈ ਕਿਵੇਂ ਕਰਦੇ ਹਾਂ ਕਿਉਂਕਿ ਫਲੈਟ 'ਤੇ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਅਤੇ ਦਿਖਾ ਦਿੰਦਾ ਕੱਲ੍ਹ ਨੂੰ ਮੇਰਾ ਸ਼ੂਟ ਸੀਗਾ ਗਾਣੇ ਦਾ ਅਤੇ ਮੇਰਾ ਗਾਣਾ ਵੀ ਆ ਰਿਹਾ ਬਹੁਤ ਜਲਦੀ ਤੁਸੀਂ ਸਾਰਿਆਂ ਦੇਖਣਾ ਚੈੱਕ ਕਰੋ ਇਹ ਸਾਰਾ ਅੱਜ ਮੈਂ ਸਾਫ਼ ਕਰੂੰਗਾ ਅਤੇ ਤੁਹਾਨੂੰ ਦਿਖਾਊਂਗਾ गंद हर एक कमरे से दिखाना तुहानूं मैं गंद किदां पिया होया ते इह असीं नीचे कंबल तां विछाए होया नीचे गद्दा आ एक दो एक इत्थे सी एक बैड तो उधरले पासे सी एसी छड्डिया सी फुल ते तीन बैड दे उपर सी दो दो कंबलां दे उत्ते सीगे इह इन्ने बंदे इन्ने गद्दे सी तां विछाया क्योंकि शूट दे विच बहुत जाने आए हुए सीगे बहुत जाने बुलाए हुए सी असीं ते तुसीं जाके वीडियो नूं जरूर देखियो जदों मेरा गाना आ गया कि वीडियो दे विच कौन कौन सी तुहानूं सारे पता लग जाणगे कौन कौन आए सी ते कौन कौन नहीं ते हुण तुहानूं दूजा रसोई दिखाने आ रसोई तां मैं वैसे रात साफ करके सुत्ता सीगा ते फिर भी भांडे हो गए थोड़े धोण वाले ते जिहड़ा दूजा कमरा उह वी दिखा दिंदा तुहानूं चैक कर सकदे हो तुसीं कमरे च गंद किद्दां पिया होया ते इह सारा अज्ज मैं साफ करूँगा कल्ला ते तुसी बस हिम्मत देनी है मैनू ते एक साडा बाथरूम है इत्थे अहीं बाल बूल वाने आ ज़्यादा यूज़ नहीं करते बस बालों वास्ते रखा एक कमरा साडा वीडियो वास्ते आ ते इह वी थोड़ा बहुत गंदा होया पिया सर्दियां दे कपड़े कढ के रखे हुए सीगे ते चलो हुण तुहानूं शुरू करदा मैं दिखाउणा तुहानूं आ जाओ भाई शुरू मैं आही कमरे तो करूँगा क्योंकि ये साडा जिहड़ा कमरा आ ये मेन आ असीं इत्थे ही ज़्यादा बहने इत्थे ही ज़्यादा सोने इत्थे ही ज़्यादा उठते हैं तो इत्थे ही सारा कुछ बह के खाई पीदा हाँ चलो करदा साफ तो सारा मैं तुहानूं फास्ट फास्ट दे विच दिखाऊंगा सारा फास्ट फास्ट दे विच किद्दां साफ करना चंगा जी मेरा कल्ले होण दे करके इहदा अज्ज मैनूं सहारा लेना पऊगा तो जिहड़ा मैं कैमरा आ उह इहदे ते टिकाऊंगा तो तुहानूं दिखाऊंगा मैं सफाई किवें करदा चलो जी फोन टिक गया तो सब तो पहला मैं ला लगा कंबल ते पहला नीचे चकदा फिर तुम सारा दिखा ¿Qué hago?
सो गाइस हुण झाड़ू झाड़ू ला लैणा पोचे दी वारी आ गई ते विच सोभित होनी ते डॉक्टर होनी भी आ गए सीगे। उन्होंने मैं कहा भी काम करन नूं कहिंदे असीं नहीं करदे तूं ही कर ते हुण मैं करन लगा भाई पोचा ला लगा आ गया। ये काम भाई सच्ची सौखे नहीं है, 15-20 मिनट हो गए मैं लगता तो हले तक एक कमरा जरा झाड़ू पोचे एक कमरे जो पखा छड़ के बंद करता। मैं एंड च दिखाऊंगा मैं कितनी वधिया सफाई करता। तो वैसे तो तुम भी सफाई कराया करो सेहत लिए बहुत वधिया सरकस वह तो सरकस कही ना कसरत आप करनी नहीं सफाइया बढ़िया हम झाड़ू इधर लाना झाड़ू सुध लेना वो कमरा चलो दसदा सू अगे वारी आ गई ए कमरे की। ए कमरा करूँगा तो इस बाद रसोई करूँगा फिर थोड़ा लोबी करूँगा साफ तो हूँ मैं इधर जिन्हें कपड़े बैड पर पे मैं सारे चक लवाना फिर मिलता। Thank you.
ਸੋ ਬਾਈ ਪੋਚਾ ਇੱਧਰ ਪਾਉਣ ਲੱਗਾ ਅਤੇ ਪੋਚਾ ਲਾ ਕੇ ਮਿਲਦਾ ਦੋਸਤੋ ਜਿੱਦਾਂ ਤੁਸੀਂ ਦੇਖ ਹੀ ਰਹੇ ਸੀ ਮੈਨੂੰ ਤੇਜ਼ ਤੇਜ਼ ਵਾਈਪਰ ਚਲਾ ਰਿਹਾ ਤੇਜ਼ ਤੇਜ਼ ਝਾੜੂ ਲਾ ਰਿਹਾ ਦੂਜਾ ਕਮਰਾ ਵੀ ਵਾਈਪਰ ਦਾ ਦੋ ਕਮਰਿਆਂ 'ਚ ਪਸੀਨਾ ਪਸੀਨਾ ਹੋ ਗਿਆ ਮੈਂ ਅਤੇ ਹੁਣ ਵਾਰੀ ਆ ਗਈ ਰਸੋਈ ਦੀ ਅਤੇ ਹੁਣ ਮੈਂ ਕਿਚਨ ਸੈੱਟ ਕਰ ਲਾਂ ਅਤੇ ਉਹ ਤੋਂ ਬਾਅਦ ਫਿਰ ਲੋਬੀ ਕਰੂੰਗਾ ਉਹ ਕਮਰਾ ਮੈਂ ਕਰਨਾ ਨਹੀਂ ਉਹ ਕਮਰਾ ਕਿਉਂਕਿ ਸਾਫ਼ ਹੀ ਇੰਨਾ ਖਲਾਰਾ ਨਹੀਂ ਹੈਗਾ ਅਤੇ ਚਲੋ ਰਸੋਈ ਦੀ ਵਾਰੀ ਅਤੇ ਜਿਵੇਂ ਕਿ ਬਾਈ ਐਡਾ ਵੱਡਾ ਟਰਾਈਪੋਡ ਫੜ ਕੇ ਮੈਂ ਕਰ ਰਿਹਾ ਰਸੋਈ ਦਾ ਇੱਕ ਵਾਰ ਖਲਾਰਾ ਦੁਬਾਰਾ ਚੈੱਕ ਕਰ ਸਕਦੇ ਤੁਸੀਂ ਬੈਕ ਹੋ ਜਾ ਦੇਖੋ ਇਹ ਸਾਰਾ ਮੈਂ ਸੈੱਟ ਕਰਨਾ ਆ ਭਾਂਡੇ ਜਿਹੜੇ ਮਾਂਜਣ ਵਾਲੇ ਮੈਂ ਸਾਰੇ ਮਾਂਜੂੰਗਾ ਅਤੇ ਉਹ ਤੋਂ ਬਾਅਦ ਤੁਹਾਨੂੰ ਰਸੋਈ ਵੀ ਸਾਫ਼ ਕਰਕੇ ਚੰਗੀ ਤਰ੍ਹਾਂ ਦਿਖਾਊਂਗਾ ਲਾਸਟ ਦੇ ਵਿੱਚ ਸਾਰੇ ਕਮਰੇ ਦਿਖਾਊਂਗਾ ਮੈਂ ਕਿੱਦਾਂ ਸਾਫ਼ ਕਰਦੇ ਆ ਚਲੋ ਰਸੋਈ ਦੀ ਵਾਰੀ ਅਤੇ ਹਾਂਜੀ ਮਿੱਤਰੋ ਰਸੋਈ ਦੇ ਵਿੱਚ ਮੈਂ ਭਾਂਡੇ ਧੋਣ ਲੱਗਾ ਅਤੇ ਬਹੁਤ ਜ਼ਿਆਦਾ ਖਲਾਰਾ ਆ ਕਾਪਾਂ ਗਲਾਸ ਆ ਅਤੇ ਵੈਸੇ ਮੈਂ ਰਸੋਈ ਰਾਤ ਸਾਫ਼ ਕੀਤੀ ਸੀਗੀ ਜਦੋਂ ਮੈਂ ਸ਼ੂਟ ਤੋਂ ਆਇਆ ਕੱਲ੍ਹ ਤੁਹਾਨੂੰ ਦੱਸਿਆ ਮੇਰਾ ਸ਼ੂਟ ਸੀਗਾ ਗਾਣੇ ਦਾ ਅਤੇ ਮੈਂ ਰਸੋਈ ਸਾਫ਼ ਕੀਤੀ ਸੀਗੀ ਆ ਕੇ ਅਤੇ ਉਸ ਹਿਸਾਬ ਨਾਲ ਮੈਨੂੰ ਖਲਾਰਾ ਥੋੜ੍ਹਾ ਜਿਹਾ ਹੀ ਦਿਖਦਾ ਰਸੋਈ ਦੇ ਵਿੱਚ ਇੰਨਾ ਹੈ ਨਹੀਂ ਕਿਉਂਕਿ ਖਾਣ ਪੀਣ ਵਾਲੀਆਂ ਚੀਜ਼ਾਂ ਅਸੀਂ ਪਹਿਲਾਂ ਸਾਫ਼ ਕਰਦੇ ਹਾਂ ਕਿਉਂਕਿ ਵਧੀਆ ਲੱਗਦਾ ਫਿਰ ਅਤੇ ਇਸ ਕਰਕੇ ਹੁਣ ਬਸ ਭਾਂਡੇ ਆ ਥੋੜ੍ਹੇ ਜਿਹੇ ਅਤੇ ਉੱਪਰੋਂ ਥੋੜ੍ਹੀ ਸੈਲਫ ਸਾਫ਼ ਕਰਨ ਵਾਲੀ ਆ ਚਾਰੋ ਪੋਚਾ ਇੱਧਰ ਵੀ ਕੱਢ ਦਿਆਂਗੇ ਪਸੀਨਾ ਚੈੱਕ ਕਰੋ ਬਈ ਪਸੀਨਾ ਦੇਖੋ ਚਲੋ ਆ ਜਾਓ ਹੁਣ ਭਾਂਡੇ ਆਪਾਂ ਸਾਰੇ ਧੋਤੇ ਆ ਅਤੇ ਇਹਨਾਂ ਨੂੰ ਇਹਨਾਂ ਦੇ ਟਿਕਾਣੇ ਪੈ ਗਿਆ ਅਤੇ ਹੁਣ ਹੁਣ ਰਹਿ ਗਈ ਇਹਦਾ ਝਾੜੂ ਰਸੋਈ 'ਚ ਝਾੜੂ ਪੋਚਾ ਰਹਿ ਗਿਆ ਅਤੇ ਉਹ ਵੀ ਲਵਾਂਗੇ ਸੋ ਹੋਰ ਤੁਹਾਨੂੰ ਦਿਖਾ ਦਵਾਂ ਬੋਤਲਾਂ ਪਈਆਂ ਬੋਤਲਾਂ ਭਰ ਕੇ ਰੱਖਣੀਆਂ ਇਹ ਵੀ ਭਰ ਲਏ ਅਤੇ ਗਾਇਜ਼ ਹੁਣ ਵਾਰੀ ਆ ਗਈ ਛੋਟੇ ਕੀ ਕਹਿੰਦੇ ਇਹਨੂੰ ਵਾਈਪਰ ਦੀ ਅਤੇ ਛੋਟਾ ਵਾਈਪਰ ਤੁਹਾਨੂੰ ਮਾਰ ਕੇ ਦਿਖਾਉਣਾ ਮੈਂ ਜਿੱਥੇ ਜਿੱਥੇ ਪਾਣੀ ਪਿਆ ਅਤੇ ਮਿੱਤਰੋ ਹੁਣ ਆਪਾਂ ਝਾੜੂ ਨਹੀਂ ਲਾਉਣਾ ਆਪਾਂ ਸਿੱਧਾ ਵਾਈਪਰ ਲਾਉਣ ਲੱਗਾ ਮੈਂ ਕਿਉਂਕਿ ਇੰਨੀ ਮਿੱਟੀ ਹੈ ਨਹੀਂ ਰਸੋਈ ਦੇ ਵਿੱਚ ਆ ਜਾਓ
ਤੇ ਮਿੱਤਰੋ ਹੁਣ ਆਪਾਂ ਰਸੋਈ ਵੀ ਕਲੀਨ ਕਰਤੀ ਤੇ ਹੁਣ ਵਾਰੀ ਆ ਗਈ ਲੋਬੀ ਦੀ। ਲੋਬੀ ਦੇ ਵਿੱਚ ਝਾੜੂ ਵੀ ਲਾਉਣਾ ਪੈਣਾ ਤੇ ਪੋਚਾ ਵੀ ਲਾਉਣਾ ਪੈਣਾ ਤੇ ਬਸ ਲੋਬੀ ਰਹਿ ਗਈ ਆ। ਉਹ ਤੋਂ ਬਾਅਦ ਆਪਾਂ ਫਿਰ ਸਾਰਾ ਤੁਹਾਨੂੰ ਇੱਕ ਵਾਰ ਚੈੱਕ ਕਰਾਵਾਂਗੇ। ਮੈਂ ਕਿੱਦਾਂ ਸਾਫ਼ ਕੀਤਾ, ਬਹੁਤ ਔਖਾ ਕੀਤਾ, ਨਹਾਉਣਾ ਪੈਣਾ ਫਿਰ। ਚਲੋ ਲੈਟਸ ਸੀ ਤੇ ਬਾਈ ਕਿੰਨੀ ਵੱਡੀ ਲੋਬੀ ਆ। ਸਿਰਫ ਇਕੱਲਾ ਮੈਂ ਤੇ ਅਸੀਂ ਦੋ ਜਣੇ ਰਹਿੰਦੇ ਹਾਂ, ਸਿਰਫ ਦੋ ਜਣੇ ਦੇ ਲਈ ਐਡੀ ਵੱਡੀ ਲੋਬੀ ਆ ਤੇ ਇੱਕ ਸਨੈਪੀ ਆ ਸਾਡਾ ਜਿਹੜਾ ਇੱਥੇ ਖੇਡਦਾ ਤੇ ਹੁਣ ਐਡੀ ਵੱਡੀ ਲੋਬੀ ਵੀ ਮੈਂ ਸਾਫ਼ ਕਰਨੀ ਆ। ਹਾਂਜੀ ਗਾਇਜ਼, ਆਪਣਾ ਸਾਰੀ ਸਫਾਈ ਹੋ ਗਈ ਆ। ਘੱਟੋ ਘੱਟ ਅੱਧਾ ਪੌਣਾ ਘੰਟਾ ਲੱਗ ਗਿਆ ਮੈਨੂੰ ਸਾਫ਼ ਕਰਦੇ ਕਰਦੇ ਅਤੇ ਵਲੋਗ ਦੇ ਵਿੱਚ ਇਹ ਚੀਜ਼ਾਂ ਨਹੀਂ ਦੇਖਣੀਆਂ ਕਿਉਂਕਿ ਮੈਂ ਫਾਸਟ ਕਰਕੇ ਚਲਾਉਣੀ ਆ। ਹੁਣ ਤੁਹਾਨੂੰ ਮੈਂ ਸਾਰੇ ਕਮਰੇ ਚੈੱਕ ਕਰਾਉਣਾ ਮੈਂ ਕਿੱਦਾਂ ਕਿੱਦਾਂ ਕੀਤੇ ਅਤੇ ਕਿੱਦਾਂ ਨਹੀਂ, ਅਤੇ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਮੈਂ ਸਫਾਈ ਵਧੀਆ ਕਰਦਾ ਕਿ ਨਹੀਂ। ਅਤੇ ਜੇ ਵਧੀਆ ਲੱਗਿਆ ਵਲੋਗ ਦੇ ਲਾਈਕ ਸ਼ੇਅਰ ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਨਾਲੇ ਦੂਜੀ ਗੱਲ, ਗਾਣਾ ਆ ਰਿਹਾ ਜੀ ਬਹੁਤ ਜਲਦੀ ਅਤੇ ਮੇਰੇ ਇੰਸਟਾਗ੍ਰਾਮ 'ਤੇ ਜਾ ਕੇ ਮੈਨੂੰ ਫੋਲੋ ਕਰੋ, ਮੈਂ ਨੀਚੇ ID ਦੇ ਰਿਹਾ ਅਤੇ ਜਲਦੀ ਪੋਸਟਰ ਸੁਣ ਗਾਣੇ ਦਾ। ਅਤੇ ਹਾਂਜੀ ਗਾਇਜ਼, ਹੁਣ ਮੈਂ ਤੁਹਾਨੂੰ ਦਿਖਾਉਣ ਲੱਗਾ ਇਕੱਲਾ ਇਕੱਲਾ ਰੂਮ ਅਤੇ ਚੈੱਕ ਕਰਿਓ ਆ ਜਾਓ। ਪਹਿਲਾਂ ਲੋਬੀ ਚੈੱਕ ਕਰੋ, ਹੁਣ ਰੂਮ ਚੈੱਕ ਕਰੋ। ਇਹ ਪਹਿਲਾ ਰੂਮ ਆ ਜਿਹੜਾ ਮੈਂ ਝਾੜੂ ਪੋਚਾ ਲਾ ਕੇ ਚੰਗੀ ਤਰ੍ਹਾਂ ਸਾਫ਼ ਕੀਤਾ ਸੀਗਾ ਬਈ। ਅਤੇ ਹੁਣ ਰਸੋਈ ਦੀ ਵਾਰੀ ਆ ਅਤੇ ਰਸੋਈ ਵੀ ਚੈੱਕ ਕਰ ਸਕਦੇ ਹੋ ਤੁਸੀਂ। ਦੱਸੋ ਅਤੇ ਤੀਜਾ ਕਮਰਾ ਜਿਹੜਾ ਸਾਫ਼ ਕੀਤਾ ਸੀ ਬਾਈ ਜੀ, ਉਹ ਦੇਖੋ ਜਿੰਨਾ ਕੁ ਮੇਰੇ ਤੋਂ ਹੁੰਦਾ ਸੀ ਮੈਂ ਆਪਣਾ ਸਾਰਾ ਕੀਤਾ ਅਤੇ ਬੈਗ ਬੂਗ ਥੱਲੇ ਰੱਖੇ ਆ ਅਤੇ ਚਾਦਰਾਂ ਚੂਦਰਾਂ ਜਿੱਦਾਂ ਦੀਆਂ ਮਿਲੀਆਂ ਮੈਂ ਵਿਛਾਤੀਆਂ। ਅਤੇ ਹੁਣ ਬਾਥਰੂਮ ਰਹਿ ਗਿਆ, ਉਹਦਾ ਬਾਥਰੂਮ ਵੀ ਕਰਨਾ ਹੈ ਅਤੇ ਉਹ ਮੈਂ ਆਪੇ ਕਰ ਲੂੰਗਾ। ਅਤੇ ਇਹ ਸਾਡੀ ਲੋਬੀ ਆ, ਇਹ ਵੀ ਮੈਂ ਚੰਗੀ ਤਰ੍ਹਾਂ ਚਮਕਾਤੀ। ਅਤੇ ਹੁਣ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵਲੋਗ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਅਤੇ ਦੂਜੀ ਗੱਲ, ਵਾਰ ਵਾਰ ਦੱਸ ਰਿਹਾ ਰੈਪ ਆ ਰਿਹਾ ਬੜੀ ਜਲਦੀ ਗਾਣਾ ਰੈਪ, ਅਤੇ ਪੋਸਟਰ ਤੋਂ ਪਤਾ ਲੱਗ ਜੂਗਾ ਕਾਹਦੇ 'ਤੇ ਆ ਅਤੇ ਉਹਦੇ ਵਿੱਚ ਬਹੁਤ ਬਹੁਤ ਵਧੀਆ ਬੰਦੇ ਨੇ ਅਤੇ ਚੈਨਲ ਨਾਲ ਜੁੜੇ ਰਹੋ। ਸੋ ਥੈਂਕ ਯੂ।